मेरी तरफों सारिआं नूं सति श्री अकाल, नमस्कार ते गुड इवनिंग्स। अज दी जो मैं वीडियो बनाई है ये उन्हां सज्जणां वास्ते बनाई है जिहड़े कि भारत तों कनेडा च चंगे पैसे लैके आके इत्थे कोई बिजनेस स्टार्ट करना चाहुंदे ने। देखो पिछले 2 सालां च चाहे करोना सी पर होया कि टोरंटो जिन्हों अक्सर असी अपने एरिए ब्रैम्पटन कहा जाता है तो दूजे पासे सरी शहर जिहड़ा वैनकूवर का इलाका है तो उधरों एबर्टसफोर्ड इन्हां च घरां दी कीमत विच डबल उछाला आ गया। उछाला ये नहीं कि मार्केट के विचकार मतलब कि लोगों सडनली कुछ हो गया, पर इतों के लोगों का रीति रिवाज है कि ये बैंकों के विचकार ब्याज विच पैसे बहुते नहीं मिलते, इस करके जिहड़े भी सज्जन भारत तो या दूजे देशों तो असी कनेडा चाहते हाँ तो ये की करते हैं कि मकान खरीदते रहते हैं, किसी के कोल 5 मकान ने, किसी को 6 ने, किसी को 10 ने, किसी को 15 ने, तो इत्थे मकान की कीमत जिहड़ी है वो वध ही रही है। तो पिछले साल तो सडनली ड्रामा हो गया कि कीमत 10 लाख डॉलर तो वध के 20 लाख डॉलर ते सडनली पहुँच गई। ईवन कनेडा की सरकार भी इस गल तो हिल गई। असी तुहानू कुछ वो बिजनेस बारे जानकारी देंगे, जेकर तुहाडे कोल 2 लाख कनेडियन डॉलर इंडिया तो तुसीं लिया सकते जी, तुसी इत्थों दी सरकार नूं रिक्वेस्ट कर सकते जी कि मैं उत्थे पैसे इनवैसट करन नूं तैयार हाँ, या मैं आपदा ही इंडिया च रहिंदे होए एक दफ्तर कनेडा च खोलना चाहुंदा है, उन्हूं इंट्रा कंपनी ट्रांसफर कहिंदे ने, ते तुसी वो जिहड़ा कनेडा च व्यापार खोलोगे जे उन्हूं 2 साल तुसी सही तरीके नाल चलाओगे फिर तुहानूं इत्थे कनेडा च पक्के होण लई सरकार दी तरफों काफ़ी सहूलतां मिल जांदियां ने। सब तो पहला तो हैगा हाउस बिल्डरस, ऑफकोर्स चाहे कि हाउस बिल्डर का इतने लसेंस चाहिए होंगे घर की कंस्ट्रक्शन करके, तुसी करना की होंगे कि पहला एक प्लॉट लेना होंगे, प्लॉट लेके नक्शे पास कराने होंगे ने कंसर्न सिटी हाल तो, वक् वक् तरह के ठेकेदार हायर करके तुसी मकान बनाना होंगे, तो लगभग 50,000 डॉलर तो लैके 1 लाख डॉलर प्रति घर तुहानू बच सकता है। अजे आप गल नहीं लै रहे कि मकाना की कीमत 10 लाख डॉलर तो 20 लाख डॉलर एक साल दे विच ही वध के हो गई, तो इस करके ये वास्ते तुहानू एक बंदा हायर करना पैंदा है जिसको हाउस बिल्डर का लसेंस होवे, वो तुहाडा इंप्लॉई होगा, तो इहदियां 7 हफ्ते का ट्रेनिंग प्रोग्राम हुंदा है, तो वो ट्रेनिंग प्रोग्राम तुसी सैटरडे संडे भी कर सकते जी जिस दिन तुहानू छुट्टी हुंदी है। तो ये इहनू कहिंदे हाउस बिल्डर का कारोबार करना। दूजा हैगा हाउस रिनोवेशन कंपनी खोल के। देखो इत्थे की हुंदा है कि पुराने घर गोरे वेच जांदे ने, स्पैशली जदों 65 साल के हो जाते हैं तो वह मकान नू सेल करके पैसे जिहड़े आपदे बैंक खाते पा लेंदे आ, तो आपकी जिहड़ी उस तो बाद उन्होंने सरकार की तरफ पेंशन भी मिलती है तो उहदे नाल आपदा गुजारा करते हैं। पर जे तुसीं पुराना घर लै लेंदे जी उहदे तुसीं फ्लोरिंग चेंज करती, टाइलां लातियां या वुडन फ्लोरिंग करती, पुरानियां लाइटां लगियां हुई ने उहनूं तुसीं LED लाइट जिहड़ी नवी आईयां ने उहदे कन्वर्ट कर दिता, बाहर सेंसर लाते, कैमरे लाते, किचन दे विच जिहड़ा फ्रिज स्टोव इहो जे अपलायंस होंदे ने उहनां नूं तुसीं नवें लाते तां उहनूं तुसीं उहनूं रिनोवेशन कहा जांदा है। सो जे तुसीं आ के बिल्डर का लसेंस नहीं भी लैना तां तुसीं पुराने घर लै के उहनूं रिनोवेट करके तो उन्होंने दोबारा रीसेल कर सकते जी, तो उहदे तुसीं चंगे पैसे कमा सकते जी, उहनूं रिनोवेशन कंट्रैक्टर कहा जांदा है। फिर की है कि जिहड़े पलंबर ने काफ़ी जिहड़े पुराने इत्थे पलंबर ने जिन्हां नूं 2-4 साल का एक्सपीरियंस हो जाता है या कुछ बंदे इंटैलीजेंट होंदे ने,
ਤਾਂ ਉਹ ਕੀ ਆਪਦੀ ਪਲੰਬਿੰਗ ਕੰਪਨੀ ਖੋਲ੍ਹ ਲੈਂਦੇ ਨੇ ਅਤੇ ਪਲੰਬਿੰਗ ਦੇ ਵਿਚਕਾਰ ਉਹ ਜਿਹੜੇ ਨਵੇਂ ਘਰ 10-15 ਘਰ ਸਾਲ 'ਚ ਬਣਦੇ ਨੇ ਅਤੇ ਉਹਨਾਂ 'ਚ ਪਲੰਬਿੰਗ ਦਾ ਕੰਮ ਕਰਦੇ ਨੇ ਅਤੇ ਉਹ ਉਹਨੂੰ ਪਾਸ ਕਰਾ ਕੇ ਦਿੰਦੇ ਨੇ ਅਤੇ ਉੱਥੋਂ ਉਹਨਾਂ ਦਾ ਕਾਰੋਬਾਰ ਚੱਲਦਾ ਹੈ। ਫਿਰ ਹੈਗਾ ਫਰਨੀਚਰ ਸ਼ੋਪ। ਦੇਖੋ ਕੈਨੇਡਾ ਦੇ ਵਿਚਕਾਰ ਲੱਕੜ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਬਹੁਤ ਕੀਮਤੀ ਲੱਕੜ ਵੀ ਹੁੰਦੀ ਹੈ ਅਤੇ ਬਹੁਤ ਹਲਕੀ ਲੱਕੜ ਵੀ ਆਉਂਦੀ ਹੈ। ਅਤੇ ਇੰਡੀਆ 'ਚ ਲੋਹਾ ਹੀ ਜ਼ਿਆਦਾ ਮਿਲਦਾ ਅਤੇ ਇੱਥੇ ਲੱਕੜੀ ਜ਼ਿਆਦਾ ਮਿਲਦੀ ਹੈ। ਜੇਕਰ ਤੁਸੀਂ ਇੱਥੇ ਫਰਨੀਚਰ ਸ਼ੋਪ ਖੋਲ੍ਹ ਸਕਦੇ ਜੀ ਜਾਂ ਤੁਹਾਡੇ ਕੋਲ ਭਾਰਤ ਵਿੱਚ ਆਲਰੇਡੀ ਫਰਨੀਚਰ ਸ਼ੋਪ ਹੈ ਅਤੇ ਤੁਸੀਂ ਉਹਦਾ ਇੱਕ ਸੇਲ ਆਊਟਲੈਟ ਇੱਥੇ ਖੋਲ੍ਹ ਸਕਦੇ ਜੀ ਤਾਂ ਤੁਸੀਂ ਬਹੁਤ ਚੰਗੇ ਪੈਸੇ ਕਮਾ ਸਕਦੇ ਜੀ, ਕਿਉਂਕਿ ਇੱਥੇ ਲੋਕਾਂ ਕੋਲ ਪੈਸਾ ਬਹੁਤ ਹੁੰਦਾ ਹੈ ਅਤੇ ਖਰਚਾ ਕਰਨ ਦਾ ਕੋਈ ਸਾਧਨ ਨਹੀਂ ਹੁੰਦਾ। ਸੋ ਇਹਨਾਂ ਨੂੰ ਸ਼ੌਂਕ ਹੁੰਦਾ ਹੈ ਕਿ 5 ਸਾਲਾਂ ਬਾਅਦ ਸੋਫੇ ਚੇਂਜ ਕਰਤੇ, ਸੈਂਟਰ ਟੇਬਲ ਚੇਂਜ ਕਰਤਾ ਅਤੇ ਡਰਾਇਰ ਟਾਈਪ ਇਹਨਾਂ ਦੇ ਡਰੈਸਿੰਗ ਟੇਬਲ ਹੁੰਦੇ ਨੇ ਅਤੇ ਜਾਂ ਬੈੱਡ ਦੇ ਨਾਲ ਜਿਹੜੇ ਟੇਬਲ ਲੱਗਦੇ ਨੇ ਵੀ ਇਹਨਾਂ ਦੀ ਜ਼ਿਆਦਾ ਬਹੁਤ ਹੀ ਜ਼ਿਆਦਾ ਸ਼ੌਂਕ ਨਹੀਂ ਹੁੰਦੇ, ਪਰ ਇੱਕ ਪਰਟੀਕੁਲਰ ਤਰ੍ਹਾਂ ਦਾ ਹੀ ਫਰਨੀਚਰ ਹੁੰਦਾ ਹੈ ਅਤੇ ਉਹ ਹੀ ਬਣਾਉਂਦੇ ਨੇ ਅਤੇ ਇੰਡੀਆ ਤੋਂ ਉਹ ਡਿਸਮੈਂਟਲਡ ਸਟੇਟ ਵਿੱਚ ਜਾਂ ਚਾਈਨਾ ਤੋਂ ਆਉਂਦਾ ਹੈ, ਇੱਥੇ ਆ ਕੇ ਉਹਨੂੰ ਨਟ ਬੋਲਟ ਟਾਈਟ ਕਰਕੇ ਅਤੇ ਉਹਨੂੰ ਫਿਨਿਸ਼ ਚੀਜ਼ ਵਿੱਚ ਕਨਵਰਟ ਕਰ ਦਿੱਤਾ ਜਾਂਦਾ ਹੈ ਅਤੇ ਇਸ ਤਰੀਕੇ ਨਾਲ ਵੀ ਪੈਸੇ ਚੰਗੇ ਕਮਾਏ ਜਾ ਸਕਦੇ ਨੇ। ਫਿਰ ਹੈ ਡਿਸਪੋਜ਼ੇਬਲ ਬੈਗਸ ਦਾ ਪਲਾਂਟ ਲਗਾ ਕੇ। ਦੇਖੋ ਇਹ ਜਿਹੜੇ ਗੋਰਿਆਂ ਦੇ ਦੇਸ਼ ਨੇ ਇਹ ਇਨਵਾਇਰਮੈਂਟ ਦਾ ਬਹੁਤ ਜ਼ਿਆਦਾ ਧਿਆਨ ਰੱਖਦੇ ਨੇ। ਪਹਿਲਾਂ ਇੱਥੇ ਪਲਾਸਟਿਕ ਯੂਜ਼ ਹੁੰਦੀ ਸੀ ਜਿਹੜੀ ਕਿ ਹੁਣ ਇਹਨਾਂ ਨੇ ਬੈਨ ਕਰ ਦਿੱਤੀ ਹੈ ਅਤੇ ਹੁਣ ਮੋਸਟਲੀ ਇੱਥੇ ਜਿਹੜੇ ਅਸੀਂ ਜਿਹੜਾ ਸਮਾਨ ਸ਼ੋਪਿੰਗ ਕਰਕੇ ਲੈ ਕੇ ਆਉਂਦੇ ਹਾਂ ਉਹ ਸਾਰਾ ਜਾਂ ਤਾਂ ਪੇਪਰ ਬੈਗਸ ਹੁੰਦੇ ਨੇ ਜਾਂ ਤੁਸੀਂ ਇੰਡੀਆ 'ਚ ਦੇਖਿਆ ਹੋਣਾ ਕਿ ਵਾਈਟ ਵਾਈਟ ਇੱਕ ਕੱਪੜਾ ਜਿਹਾ ਹੁੰਦਾ ਅਤੇ ਉਹਦੇ ਬੈਗਸ ਬਣ ਰਹੇ ਨੇ ਅੱਜ ਕੱਲ੍ਹ। ਉਹਨੂੰ ਤੁਸੀਂ ਹੱਥ ਨਾਲ ਹੋਲਡ ਵੀ ਕਰ ਸਕਦੇ, ਉੱਤੇ ਤਣੀਆਂ ਲੱਗੀਆਂ ਹੁੰਦੀਆਂ ਨੇ ਅਤੇ ਜੇ ਉਹਨੂੰ ਮਿੱਟੀ ਵਿੱਚ ਦਬਾ ਦਿੱਤਾ ਜਾਵੇ ਤਾਂ ਬਾਅਦ 'ਚ ਉਹ ਕੁਛ ਸਾਲਾਂ ਬਾਅਦ ਉਹ ਖਤਮ ਹੋ ਜਾਂਦਾ ਹੈ, ਉਹ ਮਿੱਟੀ 'ਚ ਕਨਵਰਟ ਹੋ ਜਾਂਦਾ। ਸੋ ਉਸ ਟਾਈਪ ਦਾ ਜੇ ਤੁਸੀਂ ਇੱਥੇ ਪਲਾਂਟ ਲਾ ਸਕਦੇ ਜੀ ਤਾਂ ਉਹ ਤੁਸੀਂ ਲਗਾ ਸਕਦੇ ਜੀ। ਇੱਥੇ ਕੈਟਰਿੰਗ ਸਰਵਿਸਿਸ ਦੀ ਬੜੀ ਸਖਤ ਲੋੜ ਹੈ। ਦੇਖੋ ਕੀ ਹੁੰਦਾ ਹੈ ਕਿ ਇੱਥੋਂ ਦੇ ਰਹਿਣ ਸਹਿਣ ਵਾਲੇ ਲੋਕ ਜਾਂ ਸਕੂਲਾਂ ਦੇ ਜਿਹੜੇ ਬੱਚੇ ਹੁੰਦੇ ਨੇ ਉਹ 18 ਸਾਲ ਤੱਕ ਤਾਂ ਹਰ ਆਪਦਾ ਬਰਥਡੇ ਮਨਾਉਂਦੇ ਹੀ ਮਨਾਉਂਦੇ ਨੇ, ਕੋਈ ਮੈਰਿਜ ਐਨਵਰਸਰੀ ਮਨਾਉਂਦਾ ਹੈ, ਕੋਈ ਵਿਆਹ ਸ਼ਾਦੀ ਦੇ ਉੱਤੇ ਲੋਕਾਂ ਨੂੰ ਇਨਵਾਈਟ ਕਰਦਾ ਹੈ, ਕੋਈ ਘਰੇ ਗੈਟ ਟੂਗੈਦਰ ਕਰਦਾ ਹੈ, ਕੋਈ ਨਵੇਂ ਘਰ 'ਚ ਮੂਵ ਹੋਣ ਵਾਸਤੇ ਉਹਦੇ ਵਿਚਕਾਰ ਆਪਦੇ ਯਾਰਾਂ ਦੋਸਤਾਂ ਨੂੰ ਬੁਲਾਉਂਦਾ ਹੈ। ਵੀ ਇੰਡੀਆ 'ਚ ਤਾਂ ਵਿਆਹ ਦੇ ਹੀ 2-3 ਹੀ ਫੰਕਸ਼ਨ ਹੁੰਦੇ ਨੇ, ਇੱਥੇ ਪੂਰਾ ਹਫ਼ਤਾ ਜਿਹਾ ਵਿਆਹ ਚੱਲਦਾ ਰਹਿੰਦਾ ਹੈ ਅਤੇ ਉਹਦੇ ਵਾਸਤੇ ਘਰੇ ਕੋਈ ਰੋਟੀ ਰਾਟੀ ਨਹੀਂ ਬਣਾਉਂਦਾ ਅਤੇ ਨਾ ਇੰਨੀ ਲੋਕ ਹੀ ਸ਼ੌਕੀਨ ਹੁੰਦੇ ਨੇ ਕਿ ਜਿਹੜੇ ਇੱਕ ਦੂਜੇ ਦੀ ਹੈਲਪ ਕਰ ਸਕਣ। ਸੋ ਇੱਥੇ ਕੈਟਰਿੰਗ ਸਰਵਿਸਿਸ ਨੂੰ ਹਾਇਰ ਕੀਤਾ ਜਾਂਦਾ ਹੈ ਅਤੇ ਜੇ ਤੁਹਾਡੇ ਕੋਲ ਆਪਦਾ ਇੱਕ ਜਗ੍ਹਾ ਕਿਚਨ ਬਣੀ ਹੋਈ ਹੈ ਅਤੇ ਇੱਕ ਤੁਹਾਡੇ ਕੋਲ ਗੱਡੀ ਹੈ SUV ਜਾਂ ਟਰੱਕ, ਤੁਸੀਂ ਜੋ ਵੀ ਸਮਾਨ ਬਣਾਉਣਾ ਉੱਥੇ ਬਣਾ ਕੇ ਉਹਨੂੰ ਗੱਡੀ 'ਚ ਟਰਾਂਸਪੋਰਟ ਕਰਕੇ ਅਗਾਂਹ ਲਿਆ ਕੇ ਸਰਵ ਕਰ ਸਕਦੇ ਜੀ, ਤਾਂ ਉਹਨੂੰ ਕੈਟਰਿੰਗ ਸਰਵਿਸਿਸ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਫਿਰ ਆ ਗਿਆ ਇਲੈਕਟ੍ਰੀਕਲ ਕੰਟਰੈਕਟਰਸ ਬਣ ਕੇ, ਜਿਹੜੇ ਇਹਨਾਂ ਕੋਲ ਕੁਛ ਸਾਲ ਦਾ ਐਕਸਪੀਰੀਅੰਸ ਬਿਜਲੀ ਦਾ ਹੋ ਜਾਂਦਾ ਹੈ। ਇਲੈਕਟ੍ਰੀਕਲ ਕੰਟਰੈਕਟਰ ਇੱਥੇ ਕਲਾਸ B ਹੁੰਦਾ ਹੈ ਜਿਹੜਾ ਕਿ ਲੋਅ ਵੋਲਟੇਜ ਦਾ ਕੰਮ ਕਰਦਾ ਹੈ ਅਤੇ ਕਲਾਸ A ਹੁੰਦਾ ਜਿਹੜਾ ਹਾਈ ਵੋਲਟੇਜ ਦਾ ਕੰਮ ਕਰਦਾ ਹੈ ਅਤੇ ਉਹਦੇ ਵਾਸਤੇ ਤੁਹਾਨੂੰ ਕੰਪੀਟੈਂਟ ਟ੍ਰੇਨਡ ਬੰਦੇ ਲਾਇਸੈਂਸ ਹੋਲਡਰ ਮਿਲ ਜਾਂਦੇ ਨੇ ਜਿਨ੍ਹਾਂ ਨੂੰ ਕਿ ਤੁਸੀਂ ਜੋ ਕੰਸਰਨਡ ਸਰਕਾਰ ਦੀ ਤਰਫੋਂ ਮਿਨੀਮਮ ਵੇਜ ਲਿਖੀ ਗਈ ਹੁੰਦੀ ਹੈ ਉਹਦੇ ਮੁਤਾਬਕ ਤੁਸੀਂ ਉਹਨੂੰ ਤਨਖਾਹ ਦੇਣੀ ਹੁੰਦੀ ਹੈ ਅਤੇ ਉਸੇ ਮੁਤਾਬਕ ਹੀ ਤੁਸੀਂ ਆਪਦੇ ਰੇਟ ਸਬਮਿਟ ਕਰਨੇ ਹੁੰਦੇ ਨੇ। ਫਿਰ ਜਿਹੜੇ ਕਾਰਪੈਂਟਰਸ ਹੁੰਦੇ ਨੇ ਉਹ ਹਾਊਸ ਫਰੇਮਿੰਗ ਜੋਬਸ ਕਰ ਸਕਦੇ ਨੇ, ਕਿਉਂਕਿ ਕੈਨੇਡਾ ਵਿੱਚ ਤਾਂ ਠੰਡ ਪੈਣ ਕਰਕੇ ਜਿਹੜੇ ਘਰ ਨੇ ਮੋਸਟਲੀ ਲੱਕੜ ਦੇ ਬਣਾਏ ਜਾਂਦੇ ਨੇ ਅਤੇ ਇਸ ਕਰਕੇ ਕਾਰਪੈਂਟਰ ਦਾ ਕੰਮ ਉਹਦੇ ਬਹੁਤ ਜ਼ਿਆਦਾ ਇਨਵੋਲਵ ਹੁੰਦਾ ਹੈ। ਫਿਰ ਜੇ ਤੁਸੀਂ ਮਠਿਆਈ ਦੀ ਦੁਕਾਨ ਖੋਲ੍ਹ ਸਕਦੇ ਜੀ ਜਿਹਨੂੰ ਸਵੀਟ ਸ਼ੌਪ ਕਹਿੰਦੇ ਨੇ, ਕਿਉਂਕਿ ਅਕਸਰ ਲੋਕ ਵਿਆਹ ਸ਼ਾਦੀਆਂ 'ਤੇ ਬੱਚਾ ਹੋਣ ਦੇ ਉੱਤੇ ਅਤੇ ਇਨਵੀਟੇਸ਼ਨ ਕਾਰਡ ਦੇ ਨਾਲ ਭਾਜੀ ਦੇਣੀ ਹੋਵੇ ਉਹ ਸਾਰੇ ਸਵੀਟ ਸ਼ੌਪ 'ਤੇ ਹੀ ਚੱਲਦੇ ਨੇ। ਅਤੇ ਇਹ ਜਿਹੜਾ ਵੈਨਕੂਵਰ ਸ਼ਹਿਰ ਹੈ, ਸਰੀ ਉਹਦਾ ਪਾਰਟ ਹੈ, ਇੱਥੇ ਪਿਕਚਰਾਂ ਬਣਾਉਣ ਨੂੰ ਬਹੁਤ ਉਤਸ਼ਾਹ ਦਿੱਤਾ ਜਾਂਦਾ ਹੈ ਵੀ ਟੈਕਸ ਫਰੀ ਹੈਗਾ, ਜੇ 'ਤੇ ਕੋਈ ਟੈਕਸ ਨਹੀਂ ਲਾਇਆ ਜਾਂਦਾ ਤੁਸੀਂ ਇੱਥੇ ਹਿੰਦੀ ਪਿਕਚਰ ਬਣਾ ਸਕਦੇ ਜੀ, ਪੰਜਾਬੀ ਪਿਕਚਰ ਬਣਾ ਸਕਦੇ ਜੀ, ਈਵਨ ਜਿਹੜੇ ਕਿ ਆਰਟਿਸਟ ਨੇ ਜੇ ਤੁਸੀਂ ਅਨਸੇਫ ਆਪਣੇ ਆਪ ਨੂੰ ਸਮਝਦੇ ਜੀ ਇੰਡੀਆ ਦੇ ਵਿੱਚ, ਤੁਸੀਂ ਇੱਥੇ ਆ ਕੇ ਆਪਦੀਆਂ
ਰਿਕਾਰਡਿੰਗ ਕਰ ਸਕਦੇ ਜੇ ਅਤੇ ਉਹਨੂੰ ਡਿਸਟ੍ਰੀਬਿਊਸ਼ਨ ਲਈ ਇੰਡੀਆ ਭੇਜ ਸਕਦੇ ਜੇ। ਇਸ ਤਰੀਕੇ ਨਾਲ ਵੀ ਤੁਸੀਂ ਇੱਥੇ ਆਪਦਾ ਕਾਰੋਬਾਰ ਕਰ ਸਕਦੇ ਜੇ। ਅਤੇ ਇਸ ਤੋਂ ਇਲਾਵਾ ਤੁਸੀਂ ਜੇ ਤੁਹਾਡੇ ਕੋਲ ਇੰਡੀਆ ਤੋਂ ਆਰਟਿਸਟ ਲਿਆ ਸਕਦੇ ਜੀ, ਸਟੇਜ ਸ਼ੋਅ ਕਰ ਸਕਦੇ ਜੀ, ਤਾਂ ਤੁਹਾਨੂੰ ਇਹੋ ਜਿਹੀ ਚੀਜ਼ਾਂ ਦੇ ਵਿਚਕਾਰ ਬਹੁਤ ਚੰਗੇ ਪੈਸੇ ਕਮਾ ਸਕਦੇ ਜੀ। ਕਿਉਂਕਿ ਇੱਥੇ ਡੇਲੀ ਤਾਂ ਟਾਈਮ ਕਿਸੇ ਕੋਲ ਹੁੰਦਾ ਨਹੀਂ, ਪਰ ਫਰਾਈਡੇ ਅਤੇ ਸੈਟਰਡੇ ਦੀ ਸ਼ਾਮ ਨੂੰ ਆਲਮੋਸਟ ਲੋਕ ਫਰੀ ਹੁੰਦੇ ਨੇ, ਅਤੇ ਛੁੱਟੀਆਂ ਦੇ ਦਿਨ ਫਰਾਈਡੇ ਸ਼ਾਮ ਤੋਂ ਬਾਅਦ ਅਤੇ ਸੈਟਰਡੇ ਅਤੇ ਸੰਡੇ ਛੁੱਟੀ ਹੁੰਦੀ ਹੈ, ਅਤੇ ਤੁਸੀਂ ਉਹਦੇ ਵਿਚਕਾਰ ਚੰਗੀ ਆਪਦੀ ਇਨਕਮ ਜਨਰੇਟ ਕਰ ਸਕਦੇ ਜੀ। ਜੇ ਤੁਹਾਨੂੰ ਇਸ ਦੇ ਬਾਰੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਪਟਿਆਲੇ ਸਾਡੇ ਦਫ਼ਤਰ ਸੰਪਰਕ ਕਰ ਸਕਦੇ ਜੀ 9815100118, ਜਾਂ ਤੁਸੀਂ ਕੈਨੇਡਾ ਵਿਚਕਾਰ ਮੇਰੇ ਨਾਲ ਗੱਲ ਕਰ ਸਕਦੇ ਜੀ ਸੈਟਰਡੇ ਅਤੇ ਸੰਡੇ ਨੂੰ, ਜਦੋਂ ਕਿ ਭਾਰਤ ਵਿੱਚ ਸੈਟਰਡੇ ਦੇ ਸ਼ਾਮ ਦੇ 8 ਵਜੇ ਤੋਂ ਬਾਅਦ ਜਦੋਂ ਤੁਸੀਂ ਮੈਨੂੰ ਮਰਜ਼ੀ ਫੋਨ ਕਰਕੇ ਮੇਰੇ ਨਾਲ ਗੱਲ ਕਰ ਸਕਦੇ ਜੀ। ਕਿਉਂਕਿ ਸਾਡਾ ਅਤੇ ਤੁਹਾਡਾ 12 ਘੰਟੇ ਦਾ ਟਾਈਮ ਗੈਪ ਹੈ, ਜੇ ਤੁਹਾਡੀ ਰਾਤ ਹੈ ਤਾਂ ਸਾਡੇ ਦਿਨ ਹੈ, ਅਤੇ ਜੇ ਸਾਡੇ ਰਾਤ ਹੈ ਤਾਂ ਤੁਹਾਡੇ ਦਿਨ ਹੈ, ਸੋ ਦੋਨਾਂ ਦੇਸ਼ਾਂ ਵਿੱਚ ਫਰਕ ਹੈ। ਸੋ ਸਟੇ ਕਨੈਕਟਡ ਵਿਦ ਦਸ ਆ, ਅਤੇ ਜੇ ਤੁਹਾਡਾ ਕੋਈ ਸੱਜਣ ਮਿੱਤਰ ਭਵਿੱਖ ਵਿੱਚ ਕੈਨੇਡਾ ਆਉਣਾ ਚਾਹੁੰਦਾ ਹੈ ਅਤੇ ਉਹ ਕੋਈ ਵੀ ਤਰ੍ਹਾਂ ਦੀ ਜਾਣਕਾਰੀ ਫਰੀ ਆਫ ਕੋਸਟ ਚਾਹੁੰਦਾ ਹੈ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਅਸੀਂ ਉਹਦੀ ਮਦਦ ਕਰਨ ਨੂੰ ਤਿਆਰ ਹਾਂ। ਥੈਂਕ ਯੂ ਵੈਰੀ ਮੱਚ।